ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਵੀਰ ਨੇ ਇੱਕ ਨੇ ਨਾ ਦੁਕਾਨ ਤਿਆਰ ਕਰੀ ਆ ਆਪਣੇ ਸ਼ੂਜ਼ ਵਗੈਰਾ ਦੀ, ਤੇ ਬਹੁਤ ਹੀ ਘੱਟ ਰੇਟ 'ਚ ਤਿਆਰ ਹੋਈ ਹੈ ਇਹ ਦੁਕਾਨ। ਤੇ ਵਿੱਚ ਲੱਕੜ ਦਾ ਕੰਮ ਵੀ ਹੋਇਆ, ਫਲੈਕਸ ਵਗੈਰਾ ਵੀ ਲੱਗੀ ਹੈ, ਲਾਈਟਾਂ ਵਗੈਰਾ ਵੀ ਲੱਗੀਆਂ ਨੇ। ਤੇ ਤੁਹਾਨੂੰ ਸਾਰਾ ਦੱਸਦਿਆਂ ਵੀ ਆਈਡੀਆ ਐਸਟੀਮੇਟ ਜਾਂ ਕਿੰਨਾ ਕੁ ਖਰਚਾ ਆ ਗਿਆ ਹੋਊਗਾ, ਹੈ ਨਾ। ਅਤੇ ਲੁੱਕ ਜਿਹੜੀ ਨਿਕਲੀ ਹੈ ਬਹੁਤ ਸੋਹਣੀ ਲੁੱਕ ਦਿਖ ਰਹੀ ਹੈ, ਅਤੇ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ। ਅਤੇ ਬਹੁਤ ਹੀ ਸੋਹਣੀ ਲੁੱਕ ਨਿਕਲੀ ਹੈਗੀ, ਅਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਬਾਈ ਨੇ ਕਿੱਦਾਂ ਇਹ ਸਾਰੀ ਸ਼ੋਪ ਬਣਾਈ ਹੈ, ਹੈ ਨਾ, ਅਤੇ ਕਿੱਦਾਂ ਇਹਦੇ ਵਿੱਚ ਕੀ ਕੰਮ ਹੋਇਆ ਹੈਗਾ ਸਾਰਾ ਤੁਹਾਨੂੰ ਦੱਸਦੇ ਹਾਂ। ਅਤੇ ਆ ਜਾਓ ਫਿਰ ਆਪਾਂ ਤੁਹਾਨੂੰ ਦਿਖਾਈਏ। ਦੇਖ ਸਕਦੇ ਜੀ ਕਿੰਨੀ ਸੋਹਣੀ ਲੁੱਕ ਨਿਕਲ ਕੇ ਆ ਰਹੀ ਹੈ ਤੁਹਾਨੂੰ ਭਰਾਂਡ, ਵੇਖ ਕਿੰਨੀ ਘੈਂਟ ਚੀਜ਼ ਲੱਗ ਰਹੀ ਹੈ ਨਾ। ਅਤੇ ਇਹਦੇ ਉੱਤੇ ਡਿਸਪਲੇ ਹੋਣੇ ਨੇ ਸ਼ੂਜ਼ ਵਗੈਰਾ ਦੇ ਡਿਸਪਲੇ ਹੋਣੇ ਨੇ, ਪੂਰੀ ਸੋਹਣੀ ਚੀਜ਼ ਦੇਖੋ। ਖਰਚਾ ਵੀ ਕੁਛ ਨਹੀਂ, ਖਰਚਾ ਤਾਂ ਕੁਛ ਨਹੀਂ ਹੋਣਾ, ਬਹੁਤ ਘੱਟ ਖਰਚਾ ਹੋਇਆ। ਅਤੇ ਇਹ ਕਾਊਂਟਰ ਬਣਾਉਣਾ ਸੀਗਾ, ਜੇ ਸਾਰੇ ਦੇ ਘਾਹ ਲਾ ਦੇਣਾ, ਅਤੇ ਘਾਹ ਅਸੀਂ ਪਹਿਲਾਂ ਸਲਾਹ ਬਣਾਈ ਸੀ ਵੀ ਇਹਦੇ ਨਾਲ ਲਾਵਾਂਗੇ ਹੀਟੈਕਸ ਨਾਲ, ਪਰ ਹੀਟੈਕਸ ਨਾਲੋਂ ਅਸੀਂ ਅਸੀਂ ਕਾਲੇ ਪੇਚਾਂ ਨਾਲ ਕਸਤਾ, ਇਹ ਵਧੀਆ ਫਿਨਿਸ਼ਿੰਗ ਹੋ ਗਈ ਇਹਦੀ। ਆਹ ਦੇਖੋ ਪੂਰਾ ਘੰਟ ਲੱਗ ਰਿਹਾ। ਲਓ ਜੀ, ਅਤੇ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਦੱਸ ਦਈਏ ਬਾਈ ਨੇ ਲਵਾਈਆਂ ਨੇ ਫਲੈਕਸਾਂ। ਆਹ ਦੇਖੋ ਆਹ ਫਲੈਕਸ ਲੱਗੀ ਹੋਈ ਹੈ ਨਾ, ਅਤੇ ਆਹ ਦੇਖੋ ਆਹ ਫਲੈਕਸਾਂ ਲੱਗੀਆਂ ਹੋਈਆਂ ਨੇ, ਹੈ ਨਾ। ਅਤੇ ਇਹ ਐਸਟੀਮੇਟ ਇਹਦੇ ਖਰਚਾ ਆਇਆ ਹੋਊਗਾ 10-12 ਰੁਪਏ ਸਕੇਅਰ ਫੁੱਟ ਆ, 12-100 ਰੁਪਇਆ ਖਰਚਾ ਆਇਆ ਹੈਗਾ। ਜਿਵੇਂ ਆਹ ਕੰਨ 'ਤੇ ਇਕੱਲੇ ਵਾਲ ਪੇਪਰ ਜਿਹਦਾ ਜਿਹੜੀ ਆਪਣੀ ਫਲੈਕਸੀ ਲੱਗਦੀ ਹੈ, ਇੱਕ ਤਾਂ ਉਹ ਲਵਾਈ ਆ, ਇੱਕ ਲਵਾਈ ਆ ਬਾਈ ਨੇ ਉੱਧਰ, ਠੀਕ ਹੈ ਜੀ। ਅਤੇ ਇੱਧਰ ਅਲਮੀਨੀਅਮ ਵਗੈਰਾ ਦਾ ਕੰਮ ਹੋ ਗਿਆ, ਅਤੇ ਇੱਧਰ ਇਹਨੇ ਬਾਈ ਨੇ ਸਲਫਾਂ, ਦੇਖੋ ਅਸੀਂ ਸਲਫਾਂ ਪਾਤੀਆਂ, ਇਹ ਕਹਿੰਦੇ ਸਲਫਾਂ ਹੀ ਪਾਉਣੀਆਂ ਨੇ ਇੱਦਾਂ ਸਿੱਧੀਆਂ, ਅਤੇ ਪੱਤੀਆਂ ਲਾ ਕੇ ਇੱਦਾਂ ਹੀ ਸਾਰੀਆਂ ਸਲਫਾਂ ਅਸੀਂ ਨੇ ਇਹਦੇ ਉੱਤੋਂ ਦੀ ਪਾਤੀ ਆ ਰੱਖਣੇ। ਇਹਦੇ ਉੱਤੇ ਸ਼ੂਜ਼ ਹੀ ਨੇ, ਸ਼ੂਜ਼ ਦੀ ਸ਼ੋਪ ਬਣੀ ਆ ਇਹ, ਬਹੁਤ ਸੋਹਣੀ ਲੱਗ ਰਹੀ ਆ। ਅਤੇ ਇੱਕ ਲਵਾ ਤੇ ਇਹਦੇ ਉੱਤੇ ਬੱਲਬ ਜਿਵੇਂ ਆਹ ਲੱਗੇ ਹੋਏ ਨੇ, ਆ ਦੇਖੋ ਆਹ ਬੱਲਬ ਜਿਹੇ ਲੱਗੇ ਹੋਏ ਨੇ, ਇਹ ਤੁਹਾਨੂੰ ਚੱਲਦੇ ਦਿਖਾਉਣਾ ਮੈਂ, ਬਹੁਤ ਘੈਂਟ ਲੁੱਕ ਨਿਕਲ ਕੇ ਆ ਰਹੀ ਆ। ਅਤੇ ਇੱਕ ਇਹਨਾਂ ਨਾਲ ਵੀ ਪਿਆ ਸੀ ਕਾਊਂਟਰ ਪੁਰਾਣਾ, ਉਹਦੇ ਉੱਤੇ ਅਸੀਂ ਲਾਤਾ ਘਾਹ ਲਾਤਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ। ਅੱਛਾ ਘਾਹ ਜਿਹੜਾ ਆਇਆ, ਘਾਹ ਦਾ ਤੁਹਾਨੂੰ ਰੇਟ ਦੱਸਦਾ ਮੈਂ ਕੀ ਹੈ। ਘਾਹ ਦਾ ਰੇਟ ਹੈਗਾ ਆਪਣਾ, ਇਹ ਸਾਨੂੰ ਮਿਲਿਆ 45 ਰੁਪਏ ਸਕੇਅਰ ਫੁੱਟ, ਅਤੇ ਵਧੀਆ ਪੂਰਾ ਸੰਘਣਾ ਘਾਹ ਹੈਗਾ। ਅਤੇ ਤੁਹਾਨੂੰ ਦਿਖਾਉਣਾ ਸਾਰੀ ਲੁੱਕਾ ਦੇਖੋ। ਅਤੇ ਇੱਕ ਇੱਥੇ ਲਾਤਾ ਸ਼ੀਸ਼ਾ, ਸ਼ੀਸ਼ਾ ਲੱਗ ਗਿਆ, ਅਤੇ ਬਹੁਤ ਹੀ ਜੱਜ ਰਹੀ ਹੈ। ਅਤੇ ਆਹ ਦੇਖੋ ਇੱਧਰ ਵੀ ਸਾਰੀ ਹੈ ਨਾ, ਆਹ ਸਾਊਂਡ ਲਾਇਆ, ਸਪੀਕਰ ਵਗੈਰਾ ਲਾਏ ਨੇ, ਅਤੇ ਇੱਕ ਉਹ ਉੱਥੇ ਲਾਈ ਆ ਵੱਡੀ ਲਾਈਟ ਆ ਦੇਖੋ। ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਮਾਂ ਲਾਈਟਾਂ ਚੱਲਦੀਆਂ, ਦਿਖਾਉਣਾ ਮੈਂ ਵੀ ਕਿੱਦਾਂ ਦੀ ਲੱਗ ਰਹੀ ਆ ਦੇਖੋ, ਅਸਾਂ ਸੋਹਣੀਆਂ ਲੱਗ ਰਹੀਆਂ ਲਾਈਟਾਂ। ਅਤੇ ਇੱਕ ਅਸੀਂ ਬਣਾਈਆਂ ਅੱਜ ਉਹ ਅਲਮਾਰੀ ਜੀ ਬਣਾਈ, ਇੱਕ ਇਹ ਬਣੀ ਆ ਸਾਰੀ ਪੜਤਲ ਦੀ ਲੱਕੜ ਦੀ, ਦੇਖੋ ਕਿੰਨੀ ਸੋਹਣੀ ਲੱਗ ਰਹੀ ਆ। ਬਹੁਤ ਹੀ ਸੋਹਣੀ ਲੁੱਕ ਨਿਕਲ ਕੇ ਆ ਰਹੀ ਆ, ਅਤੇ ਤੁਹਾਨੂੰ ਹੁਣ ਮੈਂ ਸਾਰੀ ਦਿਖਾਉਣਾ ਹੈ ਵੀ ਕਿੱਦਾਂ ਨਹੀਂ ਲੱਗ ਰਹੀ ਆ, ਬਾਹਰੋਂ ਬਾਹਰ ਦੀ ਯਾਨੀ ਕਿ ਮੰਨ ਲਓ ਇੱਧਰੋਂ ਆਈਏ ਤਾਂ ਅੰਦਰੋਂ ਕੀ ਲੁੱਕ ਨਿਕਲ ਕੇ ਆ ਰਹੀ ਹੈ ਇਹਦੀ। ਸੀਗੀ ਵੀ ਜੇ ਆਪਾਂ ਮੰਨ ਲਓ ਕੋਈ ਹੋਰ ਸ਼ੋਪ ਵਗੈਰਾ ਤਿਆਰ ਕਰਨੀ ਹੈ ਨਾ, ਕੋਈ ਫੈਂਸੀ ਜੀ ਹੈ, ਇੰਟਰਸਟਿੰਗ ਜੀ ਵਧੀਆ ਕੋਈ ਲੁੱਕ ਵਾਲੀ, ਹੈ ਨਾ, ਅਤੇ ਬਹੁਤ ਘੱਟ ਪੈਸਿਆਂ 'ਚ ਤਿਆਰ ਹੋ ਸਕਦੀ ਹੈਗੀ। ਸਲਫਾਂ ਵਗੈਰਾ ਥੋੜ੍ਹੀਆਂ ਜਿਹੀਆਂ ਮੰਨ ਲਓ ਚੌੜੀਆਂ ਪੈ ਸਕਦੀਆਂ ਨੇ ਸ਼ੀਸ਼ੇ ਵਗੈਰਾ ਦੀਆਂ, ਅਤੇ ਬਹੁਤ ਸੋਹਣੀ ਲੁੱਕ ਨਿਕਲ ਕੇ ਆਊਗੀ। ਅਤੇ ਵੀਡੀਓ ਬਣਾਉਣ ਦਾ ਮਕਸਦ ਇੰਨਾ ਹੀ ਸੀਗਾ ਵੀ ਚਲੋ ਕਿਸੇ ਵੀਰ ਲਵੇ ਜਿਵੇਂ ਬਜਟ ਘੱਟ ਹੁੰਦਾ, ਹੈ ਨਾ, ਅਤੇ ਲੁੱਕ ਵਧੀਆ ਬਣਾਉਣੀ ਹੁੰਦੀ ਹੈ ਦੁਕਾਨ ਦੀ, ਕੰਮ ਕਰਾ ਕੇ ਜਾਂ ਮਤਲਬ ਲੱਕੜ ਦਾ ਕੰਮ ਹੋ ਗਿਆ ਜਾਂ ਫਲੈਕਸਾਂ ਵਗੈਰਾ ਹੋ ਗਈਆਂ, ਹੈ ਨਾ,
ਤੇ ਉਹ ਇਦਾਂ ਨਹੀਂ ਬਣਾ ਸਕਦਾ ਤੇ ਉਹ ਤਾਂ ਕਰਕੇ ਇਹ ਬਣਾਈਏ ਵੀ ਚਲੋ ਕਿਸੇ ਵੀਰ ਭਾਈ ਨੂੰ ਪਤਾ ਲੱਗ ਜਾਏ ਹਨਾ ਵੀ ਕਿੱਦਾਂ ਦੀ ਲੁੱਕ ਨਿਕਲ ਕੇ ਆ ਰਹੀ ਹੈ ਤੇ ਹੁਣ ਆਪਾਂ ਤੁਹਾਨੂੰ ਜਿਹੜਾ ਦਿਖਾਉਣ ਲੱਗੇ ਆਪਾਂ ਇੱਕ ਮੰਦਰ ਬਣਾਇਆ ਠੀਕ ਆ ਤੇ ਮੰਦਰ ਬਣਾਇਆ 5 ਫੁੱਟ ਬਾਈ 4 ਫੁੱਟ ਦਾ ਪੂਰਾ ਘੈਂਟ ਮੰਦਰ ਬਣਿਆ ਤੇ ਉਹਦੀ ਵੀਡੀਓ ਤੁਹਾਨੂੰ ਦਿਖਾਉਣੇ ਆ ਕੀ ਸਮਾਨ ਲੱਗਿਆ ਉਹਨੂੰ ਸਾਰਾ ਕੁਛ ਹਨਾ ਤੇ ਆ ਜਾਓ ਹੁਣ ਆਪਾਂ ਉਹ ਦੇਖੀਏ लो जी सब तो पहले आपां दस दें समान बारे जी ये जो समान आया गया वह दो आए से 8x4 के बोर्ड 19mm के ठीक है जी एक आई सी 1/2 इंच की प्लाई अपनी 6x4 की एक आई सी 6x3 200 की जेडे उन्होंने सनमैका लगे एक शीट लगी अपनी डार्क तो एक लगी अपनी ऑफ वाइट ग्लॉसी तो बाकी हैंडल वगैरह इन्होंने भी पे ही बाकी असी लिया 4 टैलीस्कोपियाँ तो 2 डड्डू कब्जे आए थे 4 स्पेसर आए थे बाकी टेप रोल आ गए ठीक है जी सो इदा का समान आया सी ते बाकी तुसी काउंट कर सकते हो ना भी किन्ने कदा आ गया समान तो तुम देख रहे हो जी ये असं ला रहे हैं रेगमार ला रहे हैं डाट से ये डाट प्लेन जी हो जाती क्योंकि रेती लानी पैंती है ना इतने हम आंदा द्वारा तो थोड़ा पता चल रही है ना रेगमार ना थोड़ी जी फिनिशिंग वधिया आ जाती है जी तो आप उत्ते ला रहे हैं रेगमार ये फिनिशिंग वधिया आ जाए है ना सफाई हो जाए सारी डाट की क्योंकि मेन पॉइंट जोड़ा है यही है यदा जी लुक है सो डाट नाल ही निकल के आनी है तो आप चंगी तरह रगड़ते हैं सारी एंड पूरी इको रेशी नाल बना के इनू वधिया फिर थोड़ी होर लुक वधिया लगती है तो आ जाओ आप अगे देखिए लो भी दोस्तों मेरे मिस्त्री भरावो तो आप बना रहे हैं मंदिर तो मंदिर थोड़े सामने बन रहा है तो बहुत ही सोहना बनना तो सारा यदा कम चल रहा है तो ये भी अच्छ थानू पूरी डिटेल दसागे आप कि समान लगे तो है ना तो आ मैं यदि हाइट थोनों दस दिना यह थलों लैके इतों लैके इतने तक रखे 5 फुट इधर रखे 4 फुट तो बाकी सारा मैं थोनों दसूँगा भी किस तरह बनाया 4 दराज पाए ने इधरों असी थोड़ा जहा बाहर कट लिया सी देखो साइड का हाँ एक बनाया ना गुमट तो बाकी थोनों अगे दस दें तो आई है टाकी विचाले है ना सारी डिटेल देवे तो पूरी वीडियो देखियो है ना पता लग जाता लो जी तो हूँ आप दें मंदिर की पूरी डिटेल उपर गुमट बनाया सी 1 फुट उच्चा तो 10 इंची चौड़ा ठीक है जी जिहड़ी तुसी डाट देख रहे हो यह लाई है 15 इंची थले नूं ते बाकी गलाइयां कटतियां है ना तो साइड तो इन्हों रखिया सी ने 12 इंच जिहड़ी साइड तुसी देख रहे हो साइडा तो हाइट इहदी हैगी है 5 फुट उच्ची है जिहड़ा गुंबद बनाया उस तो बिना 1 फुट का गुंबद है 4 दराज पाए ने ये दराजा तो मान लो फर्श तो यदि हाइट रखी है 18 इंच उची ठीक है जी तो वह 6 इंची का टक पै गया जो देख रहे हो साइड पर 6 इंच का टक पै गया तो बाकी असं थोड़ी जी टक्कर वधाती सी पौनी 1 इंची दराजा के उत्ते नहीं दर्जी दिखी जाती है तो 3 इंची आ वधाती जी तुम देख रहे हो उपर तो पूरी घंट चीज़ बनी है तो बाकी डाट होगी तो अंदर असी सल्फा वगैरह भी पाइया ने जड़िया थले देख रहे हो सल्फा तो वो जो होर देख रहे हो एक फट्टा लाया है विचाले वो लाया 15 इंची x18 इंच का तो बाकी सामने तुहानू लुक दिखाउणा इहदी भी किदां ही निकल के आ रही है बाकी तुहानू एक गल होर दस्सदा जिहड़ा गुंबट बनाया ना इहदे उपर एक होर लगना रहिंदा कंस कहिंदे हुंदे ने जिहड़ा स्टील जिहदा वह हजे लाउणा साने वो हजे लिया के दिता वो बाद फिट करा तो पूरा सोहना मंदिर बन गया देखो तुम
ਤੇ ਸਾਹਮਣੇ ਅਸੀਂ ਸਪੇਸਰਾਂ ਦੇ ਨਾਲ ਇਹ ਖੜਾਤਾ ਸੀ ਫੱਟਾ ਹਨਾ ਫੋਲਡਿੰਗ ਜਿਹਾ ਕਰਤਾ ਸੀ ਵੀ ਖੁੱਲਦਾ ਹੋ ਜੇ ਕਈ ਵਾਰੀ ਖੋਲਣਾ ਖੁੱਲਣਾ ਪੈ ਜਾਂਦਾ ਅਤੇ ਬਾਕੀ ਅੰਦਰੋਂ ਸਾਰਾ ਵਾਈਟ ਮੈਕਾ ਲਾਇਆ ਆਹ ਲਾਇਆ ਸੀ ਡਾਰਕ ਇਹ ਜਿਹੜੀਆਂ ਸਲਫਾਂ ਨੇ ਇਹਨਾਂ ਦਾ ਸਾਈਜ਼ ਹੈਗਾ 12 ਇੰਚੀ ਅਤੇ ਇੱਧਰ ਨੂੰ ਮੂੰਹ ਨੂੰ ਹੈਗੀਆਂ ਨੇ ਇਹ 5 ਇੰਚੀ ਅਤੇ ਪੂਰੀਆਂ ਘੰਟ ਬੜੀਆਂ ਨੇ ਅਤੇ ਸਪੇਸਰਾਂ ਦੇ ਉੱਤੇ ਅਸੀਂ ਬੋਰਡ ਲਾਤਾ ਹੁਣ ਤੁਸੀਂ ਇਹ ਕਹੋਗੇ ਸਪੇਸਰਾਂ ਦੇ ਉੱਤੇ ਬੋਰਡ ਕਿਵੇਂ ਕਸਿਆ ਗਿਆ ਹਨਾ ਅਸੀਂ ਥੱਲੇ ਨਾ ਡੱਡੂ ਕਬਜ਼ੇ ਨਾਲ ਥੋੜ੍ਹਾ ਜਿਹਾ ਪਹਿਲਾਂ ਉਹ ਕਰ ਲਿਆ ਸੀਗਾ ਟੱਕ ਦੇ ਲਿਆ ਸੀ ਥੋੜ੍ਹਾ ਨੀਵਾਂ ਕਰ ਲਿਆ ਸੀਗਾ ਟੱਕ ਦੇ ਚਾਰੇ ਅਤੇ ਉਸ ਤੋਂ ਬਾਅਦ ਇਹਦੇ ਉੱਤੇ ਇਹ ਬੋਰਡ ਕਸਿਆ ਗਿਆ ਅਤੇ ਪੂਰਾ ਘੈਂਟ ਬਣ ਗਿਆ ਅਤੇ ਇੱਕ ਆ ਹੈਂਡਲ ਇਹਨਾਂ ਲਵੇ ਪੁਰਾਣੇ ਪਏ ਸੀਗੇ ਅਤੇ ਇਹਨਾਂ ਦੇ ਅਸੀਂ ਕੰਮ ਕਰਦੇ ਸੀ ਅਤੇ ਪੁਰਾਣੇ ਹੈਂਡਲ ਲਾਉਣੇ ਨੇ ਹੈਗੇ ਪੂਰੇ ਘੈਂਟ ਨੇ ਕਲਾਸਿਕ ਜੇ ਅਤੇ ਉਹ ਹੈਂਡਲ ਲਾਤੇ ਸੀ ਅਸੀਂ ਅਤੇ ਆਹ ਦੇਖੋ ਤੁਸੀਂ ਥੱਲੋਂ ਮੈਂ ਦਿਖਾ ਰਿਹਾ ਹੁਣ ਤੁਹਾਨੂੰ ਹੈ ਨਾ ਅਤੇ ਅਸੀਂ ਇੱਦਾਂ ਇਹਨੂੰ ਪਹਿਲਾਂ ਥੋੜ੍ਹਾ ਥੋੜ੍ਹਾ ਟੱਕ ਦਿੱਤੇ ਸੀ ਉਹਦੇ ਨਾਲ ਡੱਡੂ ਕਬਜ਼ੇ ਨਾਲ ਤੋਂ ਬਾਅਦ ਬੋਰਡ ਸਹੀ ਕਸਿਆ ਗਿਆ ਉਹਦੇ ਉੱਤੇ ਕਿਉਂਕਿ ਮੋਟਾਈ ਜ਼ਿਆਦਾ ਹੁੰਦੀ ਹੈ ਨਾ ਅਤੇ ਬਾਕੀ ਲੁੱਕ ਤੁਹਾਡੇ ਸਾਹਮਣੇ ਹੀ ਨਿਕਲ ਕੇ ਆ ਰਹੀ ਹੈ ਬਹੁਤ ਸੋਹਣੀ ਚੀਜ਼ ਬਣੀ ਹੈ ਸੋ ਆਪਾਂ ਹੁਣ ਵੀਡੀਓ ਨੂੰ ਇੱਥੇ ਕਰਦੇ ਹਾਂ ਬੰਦ ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਜੀ ਓਕੇ ਬਾਏ ਸਤਿ ਸ਼੍ਰੀ ਅਕਾਲ